ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਅਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਪਹੁੰਚ ਚੁੱਕੇ ਹਾਂ। ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, 2 ਮੱਝਾਂ ਅਤੇ 1 ਗਾਂ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇੱਥੇ ਆ ਕੇ ਆਪਣੀ ਵੇਖ ਚਾਹ ਕੇ ਤਸੱਲੀ ਕਰਕੇ ਖੜੋ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਵੀਰ ਜੀ, ਠੀਕ ਠਾਕ, ਵਧੀਆ ਜੀ। ਚਲੋ ਵਧੀਆ ਚਾਹੀਦਾ ਜੀ। ਨਾਮ ਦੱਸਦੇ ਕਰੀ ਆਪ? ਨਾਮ ਮੇਰਾ ਕੁਲਜਿੰਦਰਾ ਵੀਰ ਜੀ। ਹਾਂਜੀ। ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਅਤੇ ਜ਼ਿਲ੍ਹਾ ਅੰਮ੍ਰਿਤਸਰ। ਅਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ। ਹਾਂਜੀ, ਫੋਨ ਨੰਬਰ 8973767368। ਠੀਕ ਹੈ ਜੀ। ਹਾਂਜੀ, ਅਤੇ ਸ਼ੁਰੂਆਤ ਫਿਰ ਆਪਾਂ ਅਗਾਂਹ ਤੋਂ ਕਰ ਲਈਏ। ਬੈਡ ਤੋਂ ਕਰ ਦਿਓ ਵੀਰ ਜੀ। ਮਗਰ ਇਹਦੇ ਵੱਛੀ ਜੇ? ਹਾਂਜੀ, ਵੱਛੀ ਆ ਗਈ ਜੀ। ਠੀਕ ਹੈ ਜੀ। ਵੱਛੀ ਜਿਹੜੀ ਆ ਕਾਫੀ ਖੂਬਸੂਰਤ ਆ ਜਿਹੜੀ ਮਗਰ ਵੱਛੀ। ਆ ਦੇਖ ਸਕਦੇ ਥਣਾਂ ਦਾ ਸਾਈਜ਼ ਤੇ ਗੈਪ ਜਿਹੜਾ ਕਾਫੀ ਚੰਗਾ ਵਾ। ਕਿੰਨਾ ਕੁ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ? ਸੂਈ ਨੂੰ ਹੋ ਗਏ ਵੀਰ ਜੀ 10 ਦਿਨ ਹੋ ਗਏ ਜੀ। 10 ਦਿਨ ਹੋ ਗਏ ਆ? 10 ਦਿਨ, 11 ਦਿਨ ਇੱਥੇ ਹੀ ਹੋਏ। ਹਾਂਜੀ, ਠੀਕ ਹੈ। ਤੇ ਬਾਕੀ ਦੁੱਧ ਇਸ ਲਈ ਹੈਗਾ ਜੀ 11 ਲੀਟਰ ਪੱਕਾ ਦੁੱਧ ਹੈਗਾ ਜੀ। ਪੱਕਾ 11 ਲੀਟਰ ਦੁੱਧ, 13 14 ਕਿਲੋ ਕਰ ਦੂਗੀ ਗਰਮੀ ਗੁਰਮੀ ਕਰਕੇ ਦੁੱਧ ਹੈ ਘੱਟ ਆ। ਠੀਕ ਹੈ ਜੀ। ਹਾਂਜੀ, ਲਿਆ ਫਿਰ ਖੋਲੋ, ਹਾਂ ਤੋੜ ਕੇ ਦਿਖਾ ਦਈਏ ਇੱਕ ਵਾਰੀ। ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਈਏ ਅਤੇ ਫਿਰ ਜਿਹੜਾ ਮੁੱਲੇ ਦਾ ਆਪਾਂ ਦੱਸ ਦਿਓ। ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਜੇ ਮੌਕੇ ਦੇ ਦੁੱਧ ਜਿਹੜਾ 11 ਕੁ ਲੀਟਰ ਦੱਸਦੇ ਗਾਂ ਨੂੰ, ਹਵਾਨਾ ਜਿਹੜਾ ਜ਼ਿਆਦਾ ਦਿਖਾਉਂਦੀ ਆ। ਉਸ ਤਰ੍ਹਾਂ ਜਿਹੜਾ ਕੱਦ ਕਾਠ ਵੀ ਜਿਹੜਾ ਇਹਦਾ ਚੰਗਾ ਅਤੇ ਥਣ ਵੀ ਜਿਹੜਾ ਕਾਫੀ ਚੰਗਾ ਲੱਗਾ। ਉਸ ਤਰ੍ਹਾਂ ਜਿਹੜੀ ਠੰਡੀ ਧੀਰੀ ਆ ਉਹ ਦੇਖ ਸਕਦੇ ਜੀ। ਬੱਚੇ ਦਾ ਜਿਹੜਾ ਕਾਫੀ ਕਰਦੀ ਆ। ਤਾਂ ਬੈਣੀ ਵਾਲੇ ਪਾਸੇ ਤੁਸੀਂ ਥਾਣੇ ਦੇ ਇੱਕ ਵਾਰੀ ਲਾਗੇ ਤਾਂ ਦੇਖ ਸਕਦੇ ਜੀ, ਕਾਫੀ ਚੰਗਾ ਥਾਣਾ ਜਿਹੜਾ ਇਹਦੇ ਲੱਗਾ। ਹਾਂ ਦੇਖ ਸਕਦੇ ਜੀ, ਉਸ ਤਰ੍ਹਾਂ ਹੈ ਠੰਡੀ ਧੀਰੀ ਆ। ਕਈ ਵਾਰੀ ਮਾਸਾ ਮੋਟਾ ਉਸ ਤਰ੍ਹਾਂ ਪਸ਼ੂ ਡਰ ਜਾਂਦਾ। ਫਿਰ ਕੀ ਮੁੱਲ ਰੱਖਣਾ ਜੀ ਇਹਦਾ? ਮੁੱਲ ਵੀਰ ਜੀ ਇਹਦਾ ਵੈਟ ਦਾ ਇਹੋ ਜਿਹੀਆਂ ਲੋਕ 45-40 ਦੀਆਂ ਵੇਚਣਦੇ ਆ। ਹਾਂਜੀ ਹਾਂਜੀ, ਪਰ ਇਹ ਆਪਾਂ ਜਾਇਜ਼ ਮੁੱਲ ਕਰਾਂਗੇ ਬਿਲਕੁਲ। ਇਹ ਦੇ ਦਾਂਗੇ ਪੱਕੀ ਜਿਹੜੀ ਹਾਂ ਨਾ, ਮੈਂ ਛੋਟ ਹੀ ਹੋਣੀ ਵੀਰ ਜੀ 30,000 ਦੀ। ਅੱਛਾ, 30,000 ਚ ਛੋਟ ਕਰ ਦਾਂਗੇ। ਤੇ ਦੁੱਧ 11 ਲੀਟਰ ਮੌਕੇ ਦੇ ਘਰੋਂ ਚਵਾ ਕੇ ਦੋਗੇ? 3 ਟਾਈਮ 4 ਟਾਈਮ ਚਵਾ ਲੇ ਆਪਣੀ ਤਸੱਲੀ ਕਰਕੇ ਖੜੇ ਕੋਈ, ਹੈ ਨਾ? ਨਹੀਂ ਨਾ ਵੀਰ ਆ ਸਕਦਾ ਦੂਰੋਂ, ਉਹ ਵੀਡੀਓ ਕਾਲ ਤੇ ਵੀ ਚਵਾ ਸਕਦਾ। ਠੀਕ ਹੈ ਜੀ। ਹਾਂਜੀ, ਬਾਕੀ ਥਾਣੇ ਦੇ ਕਰੀ ਫੇਰ ਤਾਂ ਦੇਖ ਸਕਦੇ, ਥਣ ਕਾਫੀ ਚੰਗਾ ਤੇ ਬਾਕੀ ਮਗਰ ਇਹਦੇ ਵੱਛੀ ਆ, ਵੱਛੀ ਵੀ ਕਾਫੀ ਸੋਹਣੀ ਆ। ਆ ਜਿਹੜੀ ਵੱਛੀ ਆ ਇਹਦੇ ਮਗਰ ਕਾਫੀ ਪਿਆਰੀ ਮਗਰ ਵੱਛੀ ਵੀ ਆ। ਤੇ ਹੁਣ ਜਿਹੜੀਆਂ ਮੱਝਾਂ ਤੁਹਾਨੂੰ ਦੋ ਦਿਖਾਉਣੀਆਂ ਵਾ, ਸਭ ਤੋਂ ਪਹਿਲਾਂ ਇੱਕ ਆ ਮੱਝ ਤੁਹਾਨੂੰ ਦਿਖਾਵਾਂਗੇ, ਤਾਜ਼ੀ ਸੂਈ ਆ ਜਿਹੜੀ ਆ ਵੀ। ਬਾਕੀ ਕੱਦ ਕਾਠ ਜਿਹੜਾ ਇਹਦਾ ਠੀਕ ਆ, ਥਾਣੇ ਤੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਹਾਂ ਦੇਖ ਸਕਦੇ ਜੀ, ਆਹ ਥਣ ਜੇ ਤੇ ਆਹ ਇਹਦੇ ਮਗਰ ਬੱਚਾ ਜਿਹੜਾ ਕੱਟਾ ਆ ਗਿਆ ਜੀ। ਕਿੰਨਾ ਕੁ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ? ਇਹਨੂੰ ਵੀਰ ਜੀ ਹੋ ਗਏ 4 ਕੁ ਦਿਨ। 4 ਕੁ ਦਿਨ ਹੋ ਗਏ ਆ? ਹਾਂਜੀ। ਤੇ ਅੱਜ ਹੀ ਲਿਆਂਦੀ ਹੈ, ਯਾਨੀ ਕਿ ਚੋ ਚਾ ਕੇ ਪਾਸ ਕਰਕੇ। ਠੀਕ ਹੈ। ਤੇ ਦੁੱਧ ਵੀਰ ਜੀ ਇਹਦੇ ਲਈ ਹੈਗਾ ਜੋ 7 ਕੁ ਲੀਟਰ 8 ਲੀਟਰ ਇੰਨਾ ਕੁ। ਅੱਛਾ ਜੀ, ਇੰਨਾ ਕੁ ਆ? ਇੰਨਾ ਕੁ ਹੈਗਾ ਦੁੱਧ। ਬਾਕੀ ਕਹਿੰਦੇ ਕਿ 10,000 ਵਧੀਆ ਦੁੱਧ ਦਿੰਦੀ ਹੈ। ਅੱਛਾ, 10-11 ਤੱਕ ਜੀ? ਹਾਂ ਵਧੀਆ ਕੱਢੂਗੀ ਦੁੱਧ ਇੰਨਾ। ਲਿਆ ਫਿਰ ਖੋਲ ਦੋ, ਹਾਂ ਤੋੜ ਦੀ ਇੰਨਾ। 10-11 ਲੀਟਰ ਜਿਹੜਾ ਦੁੱਧ ਇਹ ਵੀ ਵੀਰ ਜੀ ਨੇ ਕਹਿੰਦੇ ਕਿ ਚਵਾਈ ਜਾਊਗੀ। ਹੁਣ ਮੌਕੇ ਤੇ 7 ਕੁ ਲੀਟਰ ਦੇ ਕਰੀਬ ਜਿਹੜਾ ਦੁੱਧ ਇਹਦੇ ਕੋਲ ਹੈਗਾ ਵਾ ਤੇ ਮਗਰ ਇਹਦੇ ਕੱਟਾ ਵਾ। ਬਾਕੀ ਇਹ ਬਿਲਕੁਲ ਤਾਜ਼ਾ ਹੀ ਆ ਬੱਚਾ ਇਹਦੇ ਮਗਰ। ਥੱਲੇ ਹਵਾਨਾ ਆਪਾਂ ਦੇਖ ਸਕਦੇ ਹਾਂ, ਕਾਫੀ ਖੁੱਲੇ ਹਵਾਨੇ ਦੀ ਮਾਲਕ ਆ। ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਵੀ ਜਿਹੜਾ ਵਜ਼ਨ ਵੀ ਜਿਹੜਾ ਠੀਕ ਆ ਅਤੇ ਕੱਦ ਵੀ ਜਿਹੜਾ ਠੀਕ ਆ। ਬਾਕੀ ਸਾਂਭ ਵਾਲਾ ਕੋਈ ਲੈ ਜੂਗਾ ਅਤੇ ਦੁੱਧ ਜਿਹੜਾ ਚੰਗਾ ਚਵਾਈ ਜਾਊਗੀ। ਅਤੇ ਇਹਦਾ ਵੀ ਵਿਧੀ ਜਾਇਜ਼ ਜੇ ਮੁੱਲ ਕਰਦੀ ਹੈ ਫਿਰ? ਮੁੱਲ ਵੀਰ ਜੀ ਇਹਦਾ ਮਹੀਂ ਦਾ ਭਾਵੇਂ ਕਰ ਲਈਏ 60-55। ਹਾਂਜੀ, ਇਹਦੀ ਛੋਟੀ ਹੋਣੀ ਆ 45,000 ਚ। 45,000 ਚ ਛੋਟ ਕਰ ਦਿਓ। ਛੋਟ ਹੋਊਗੀ 200-300 ਰੁਪਏ ਬਸ। ਠੀਕ ਹੈ ਜੀ। ਹਾਂਜੀ,
ਬਾਕੀ ਇਹ ਨਵੀਂ ਹੈ ਮੈਂ ਇਹ ਨਹੀਂ ਕਿ ਪੁਰਾਣੀ ਹੈ ਜਾਂ ਕਿਦਾਂ ਵਾ ਹਾਂਜੀ ਆ ਵੇਖੋ ਆ ਦੇ ਸਾਡੇ ਦੰਦ ਜਿਹੜੇ ਸਾਰੇ ਕਾਇਮ ਹੀ ਆ ਇਹਦੇ ਠੀਕ ਹੈ ਜੀ ਬੈਨੀ ਵਾਲੇ ਪਾਸੇ ਤੁਸੀਂ ਥਣ ਦੇਖ ਸਕਦੇ ਜੀ ਤੇ ਆ ਜਿਹੜਾ ਕੱਟਾ ਇਹਦੇ ਮਗਰ ਬਾਕੀ ਜਾਇਜ਼ ਮਿਲੀ ਤਾਂ ਕਰਕੇ ਬਿਲਕੁਲ ਜਾਇਜ਼ ਕੀਮਤ ਚਲੋ ਕਰਾਂਗੇ ਤਾਂ ਡੰਗਰ ਜਲਦੀ ਵੇਖਦਾ ਠੀਕ ਹੈ ਜੀ ਹਾਂਜੀ ਉਹਦੇ ਕਰਕੇ ਜਾਇਜ਼ ਬਿਲਕੁਲ ਮੁੱਲ ਜਿਹੜਾ 45,000 ਦੀ ਦੇ ਦੋਗੇ ਹਾਂ 45 ਦੀ ਛੋੜ ਕਰ ਦਾਂਗੇ ਠੀਕ ਹੈ ਜੀ ਹੁਣ ਇੱਕ ਹੋਰ ਸੂਈ ਸਵਾਈ ਇੱਕ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੇ ਮਗਰ ਨੀਲੀ ਦੀ ਜਿਹੜੀ ਕੱਟੀ ਆ ਆਹ ਦੇਖ ਸਕਦੇ ਕੱਟਾ ਹੀ ਆ ਜਿਹੜਾ ਥੋੜਾ ਭੁਲੇਖਾ ਲੱਗ ਗਿਆ ਸਾਨੂੰ ਕੱਟਾ ਹੀ ਆ ਜਿਹੜਾ ਇਹਦੇ ਮਗਰ ਵੀ ਤੇ ਥਾਣ ਜਿਹੜਾ ਬੜਾ ਲਾਜਵਾਬ ਇਹਦੇ ਕੋਲ ਚੰਗੇ ਗੈਰ ਤੇ ਦੂਰ ਦੂਰ ਜਿਹੜਾ ਥਾਣ ਆ ਇਹਦੇ ਲੱਗਾ ਵਾ ਤੇ ਆਹ ਦੇਖ ਸਕਦੇ ਜੀ ਕਾਫੀ ਚੰਗਾ ਥਾਣ ਜਿਹੜਾ ਲੱਗਾ ਇੱਕ ਮਿੰਟ ਵੀਰ ਜੀ ਥੋੜੀ ਜਿਹੀ ਨੂੰ ਅੱਗੇ ਨੂੰ ਕਰਿਓ ਥਾਣ ਚੰਗੀ ਤਰ੍ਹਾਂ ਦਿਖਾ ਦਈਏ ਆਹ ਦੇਖ ਸਕਦੇ ਜੀ ਥਾਣੇ ਦੇ ਤੇ ਬਾਕੀ ਕੱਦ ਕਾਠ ਤੇ ਇਹਦਾ ਵੀ ਚੰਗਾ ਵਾ ਵੱਡੇ ਕੱਦ ਦੀ ਹਾਂਜੀ ਵੀਰ ਜੀ ਝੋਟੀ ਚੰਗੀ ਹੈ ਦੁੱਧ ਕੱਢਦੀ ਰਹੀ ਹੈ 12 ਕਿਲੋ ਵਧੀਆ ਅੱਛਾ ਤੇ ਇਹ ਵੀ ਅੱਜ ਹੀ ਆਈ ਅੱਜ ਹੀ ਆਈਆਂ ਮੱਝਾਂ ਦੋਵੇਂ ਤੇ ਇਹਦੇ ਥੱਲੇ ਹੁਣ ਮੌਜੂਦ ਜਿਹੜਾ ਆਪਾਂ ਅੱਗੇ ਨੂੰ ਚਵਾ ਦੇਣਾ ਪੂਰਾ 10 ਲੀਟਰ 10 ਲੀਟਰ ਚਵਾ ਕੇ ਦੋਗੇ ਮੌਕੇ ਤੇ ਦਵਾਂਗੇ ਮੌਕੇ ਦੇ 3 ਟਾਈਮ 4 ਟਾਈਮ ਕੋਈ ਚਵਾਲੇ ਅੱਛਾ ਤੇ ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ ਹੋਜੇ ਚੌਥਾ ਦਿਨ ਹੈਗਾ ਤੇ ਦੁੱਧ 12 ਲੀਟਰ ਦੀ ਗਾਰੰਟੀ ਮੈਂ 12 ਲੀਟਰ ਜਿਹੜਾ ਕਰ ਜੂਗੀ ਕਰ ਜੂ ਵਧੀਆ ਅਰਮਾਨ ਨਾਲ ਹਾਂਜੀ ਲਿਓ ਫਿਰ ਤੋੜ ਦੋ ਹੈ ਕਰੀਨਾ ਵੀ ਬਾਕੀ ਕੱਦ ਕਾਠ ਦੀ ਜਿਹੜੀ ਕਾਫੀ ਚੰਗੀ ਹੈ ਇਹ ਵੀ ਤੇ ਮਗਰ ਇਹਦੇ ਵੀ ਕੱਟਾ ਹੀ ਆ ਜਿਹੜਾ ਆ ਦੇਖ ਸਕਦੇ ਜੀ ਮੌਕੇ ਦੇ ਦੁੱਧ ਜਿਹੜਾ ਇਹਦੇ ਕੋਲ 10 ਲੀਟਰ ਜਿਹੜਾ ਤਿਆਰ ਦੱਸਦੇ ਆ ਤੇ ਦੁੱਧ 12 ਲੀਟਰ ਜਿਹੜਾ ਕਹਿੰਦੇ ਕਿ ਚਵਾ ਦੂਗੀ ਠੀਕ ਹੈ ਵੀਰ ਜੀ ਅੱਜ ਲੈ ਆ ਬਾਕੀ ਇੱਥੇ ਆ ਗਏ ਆਪਣੀ ਚਵਾਈ ਕਰਕੇ ਖੜਾ ਬਾਕੀ ਥਣ ਹਵਾਨੇ ਦੀ ਜਿਹੜੀ ਕਾਫੀ ਸਾਫ਼ ਹੈ ਕਿਉਂਕਿ ਇੱਥੇ ਆ ਕੇ ਪਸ਼ੂ ਜਿਹੜਾ ਜ਼ਰੂਰ ਵੇਖਣਾ ਚਾਹੀਦਾ ਵਾ ਕਈ ਚੀਜ਼ਾਂ ਜਿਹੜੀਆਂ ਵਾ ਸਾਡੇ ਤੋਂ ਵੀ ਜਿਹੜੀਆਂ ਦੱਸਣ ਵਾਲੀਆਂ ਰਹਿ ਜਾਂਦੀਆਂ ਵਾ ਕਈ ਚੀਜ਼ਾਂ ਨਿਗਾਹ ਨਹੀਂ ਚੜ੍ਹਦੀਆਂ ਹਾਂ ਦੇਖ ਸਕਦੇ ਹਵਾਨਾ ਇਹਦਾ ਪਿੱਛੇ ਤਾਂ ਤੇ ਇਹਦਾ ਕੀ ਵੀਰ ਜੀ ਮੁੱਲ ਜੇ ਫਿਰ ਇਹਦਾ ਵੀਰ ਜੀ ਮੁੱਲ ਕਰਨ ਨੂੰ ਤਾਂ 85,000 ਕਰੀਏ ਹਾਂਜੀ ਜਾਂ 80 ਇਹ 68,000 ਦੇ ਵਿੱਚ ਛੋੜ ਕਰ ਦਾਂਗੇ ਅੱਛਾ 68 ਚ ਛੋੜ ਕਰ ਦੋਗੇ ਛੋੜ ਕਰ ਦਾਂਗੇ ਬਿਲਕੁਲ ਜਾਇਜ਼ ਕੀਮਤ ਵੀਰ ਜੀ ਝੋਟੀ ਵੱਡੇ ਕੱਦ ਕਾੜਦੀ ਆ ਕਰ ਦੋਗੇ ਯਾਰ ਹੀ ਛੋੜ ਯਾਰ ਛੋੜ ਤੇ ਵੀਰ ਜੀ 200-300 ਹੋਣੀ ਆ ਚਲੋ ਤੁਸੀਂ ਕਹਿਤਾ ਤੇ ਯਾਰ ਛੱਡਾਂਗੇ 60,000 ਦੀ ਪੂਰੀ ਦੇਵਾਂਗੇ 60,000 ਦੀ ਦੋਗੇ ਠੀਕ ਹੈ ਵੀ ਯਾਰ ਛੱਡ ਦਾਂਗੇ ਛੋੜ ਠੀਕ ਹੈ ਜੀ ਹਾਂਜੀ ਠੀਕ ਹੈ ਵੀਰ ਜੀ ਹੋਰ ਕੁਝ ਕਹਿਣਾ ਫਿਰ ਬਸ ਵੀਰ ਜੀ ਬਾਕੀ ਕੋਈ ਵੀ ਵੀਰ ਆ ਆ ਗਏ ਆਪਣੀ 2 ਟਾਈਮ ਚਵਾਈ ਕਰ ਸਕਦਾ ਤਸੱਲੀ ਕਰਕੇ ਖੜੇ ਹਾਂ ਜੇ ਕੋਈ ਨਹੀਂ ਆ ਸਕਦਾ ਉਹ ਵੀਡੀਓ ਕਾਲ ਤੇ ਤਸੱਲੀ ਕਰ ਲੈ ਤੁਸੀਂ ਵੀਡੀਓ ਕਾਲ ਤੇ ਚਵਾ ਲੈ ਹਨਾ ਹਾਂਜੀ ਹਾਂਜੀ ਬਾਕੀ ਜੇ ਕੋਈ ਥਣਾ ਥੁਣਾ ਦੀ ਆਡੀ ਗਾਰੰਟੀ ਹੈ ਜੇ ਕੋਈ ਵੀਰ ਐਵੇਂ ਮੰਗਾਊਗਾ ਠੀਕ ਹੈ ਜੀ ਤੇ ਬਾਕੀ ਕੋਈ ਵੀਰ ਆ ਚਲੋ ਪੈਸੇ ਪਾਵੇ ਹਾਂਜੀ ਫੇਰ ਲੱਦ ਕੇ ਭੇਜ ਦੇਈਦੀ ਆ ਠੀਕ ਹੈ ਨਹੀਂ ਤੇ ਕਈ ਵੀਰ ਨਾ ਆਉਣਾ ਹੋਵੇ ਭਾਵੇਂ ਚੌਥੇ ਪੰਜਵੇਂ ਦਿਨ ਆ ਜੇ ਸਾਈ ਪਾ ਸਾਈ ਪਾ ਦੇ ਹਨਾ ਇੱਕ ਠੀਕ ਹੈ ਵੀਰ ਸਾਈ ਪੱਕੀ ਪਾ ਦੇ ਇੱਕ ਕਰੀ ਹਨਾ ਪੱਕੀ ਪਾ ਦੇ ਹਾਂਜੀ ਕਈ ਵੀਰ ਕਹਿੰਦੇ ਨੇ ਇੱਥੇ ਭੇਜ ਦੋ ਹਨਾ ਹਾਂਜੀ ਹਾਂਜੀ ਇੱਥੋਂ ਪੈਸੇ ਦਿੰਨੇ ਆ ਉਹ ਫੇਰ ਵੀਰ ਜੀ ਤੁਹਾਨੂੰ ਪਤਾ ਘਰ ਦੇ ਹੁਣ 20 ਮੈਂਬਰ 10 ਮੈਂਬਰ ਹੁੰਦੇ ਕਿਸੇ ਨੂੰ ਪਸੰਦ ਆਵੇ ਜਾ ਕੇ ਉੱਥੇ ਨਾ ਆਵੇ ਹਾਂਜੀ ਹਾਂਜੀ ਤੇ ਉਦਾਂ ਵੀ ਨਾਲੇ ਕਿਉਂ ਰਿਸਕ ਲੈਣਾ ਸਮਾਂ ਹੋ ਜਾ ਹਾਂਜੀ ਹਾਂਜੀ ਤੇ ਪੈਸੇ ਪਵਾ ਕੇ ਤੇ ਫਿਰ ਉਸ ਲਈ ਆਪਾਂ ਇਧਰੋਂ ਭੇਜ ਠੀਕ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰੇ ਵੇਸ ਚਾਖ ਕੇ ਆਪਣੀ ਸਮਝ ਦੇ ਹਿਸਾਬ ਨਾਲ ਆਪਣੀ ਜ਼ਿੰਮੇਦਾਰੀ 'ਤੇ ਖੜੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ